ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਕੁਸਲਾ, ਜ਼ਿਲ੍ਹਾ ਮਾਨਸਾ ਦੇ ਵਿੱਚ, ਜਿੱਥੇ ਇੱਕ ਰੈਨਾਟਸ ਕੈਪਸੂਲ ਅਸੀਂ ਬਜ਼ੁਰਗਾਂ ਨੂੰ ਦਿੱਤਾ ਸੀ ਖਾਣ ਵਾਸਤੇ। ਉਹਨਾਂ ਨੂੰ ਬਹੁਤ ਹੀ ਅੱਛੇ ਰਿਜ਼ਲਟ ਆਏ ਨੇ ਉਸ ਕੈਪਸੂਲ ਰੈਨਾਟਸ ਨੋਵਾ ਨੂੰ ਖਾਣ ਦੇ ਨਾਲ। ਅਸੀਂ ਅੱਜ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਵੀ ਉਹਨਾਂ ਨੂੰ ਕੀ ਕੀ ਫਾਇਦੇ ਹੋਏ ਇਸ ਕੈਪਸੂਲ ਖਾਣ ਦੇ ਨਾਲ। ਹਾਂਜੀ ਬਜ਼ੁਰਗੋ, ਤੁਹਾਡਾ ਨਾਮ ਕੀ ਹੈ? ਮੱਗਰ ਸਿੰਘ ਹੈ ਜੀ, ਪਿੰਡ ਕਿਹੜਾ ਜੀ? ਕੁਸਲਾ, ਜ਼ਿਲ੍ਹਾ ਮਾਨਸਾ ਜੀ। ਮਾਨਸਾ। ਹਾਂਜੀ ਸਰ, ਤੁਹਾਨੂੰ ਇੱਕ ਇਹ ਪ੍ਰੋਡਕਟ ਦਿੱਤਾ ਸੀ ਖਾਣ ਵਾਸਤੇ, ਹਾਂਜੀ, ਤਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਪਹਿਲਾਂ? ਇਹ ਪਹਿਲਾਂ ਤਾਂ ਜੀ ਮੈਨੂੰ ਇੱਕ ਐਂ ਸ਼ੱਕ ਸੀ ਵੀ ਪਥਰੀ ਜਾਵੇ ਅੱਛਾ ਜੀ। ਤੇ ਵੀ ਮੈਂ ਦਰਦ ਹੁੰਦਾ ਸੀ, ਅੱਛਾ ਜੀ। ਖਾਣ ਦੇ ਨਾਲ ਮਤਲਬ ਉਹ ਠੀਕ ਹੋ ਗਿਆ। ਅੱਛਾ ਜੀ। ਤੇ ਇੱਕ ਖਾਂਸੀ ਸੀ ਮੈਨੂੰ ਅੱਛਾ ਜੀ। ਵਾਹਵਾ ਚਿਰ ਤੋਂ, ਅੱਛਾ ਜੀ। ਸੁੱਕੀ, ਅੱਛਾ ਜੀ। ਉਹ ਵੀ ਮੇਰੀ ਠੀਕ ਹੋ ਗਈ। ਠੀਕ ਹੈ ਜੀ। ਕਿੰਨੇ ਚਿਰ ਤੁਸੀਂ ਖਾਂਸੀ ਹੋ ਜੀ? ਇਹ ਹੋਊਗੀ ਸਾਲ ਤੋਂ 30। ਠੀਕ ਹੈ ਜੀ। ਅੰਗਰੇਜ਼ੀ ਦਵਾਈ ਨਾਲ ਕਦੇ ਠੀਕ ਨਹੀਂ ਹੋਈ? ਨਾ ਕਾਸੇ ਨਾਲ ਨਹੀਂ ਠੀਕ ਹੋਈ, ਮੈਂ ਬਹੁਤ ਲਈਆਂ ਸੀ। ਅੱਛਾ ਜੀ। ਤੇ ਤੀਜੀ ਗੱਲ, ਮੈਨੂੰ ਮੇਰੇ ਪੈਰ ਸੁੱਜਦੇ ਸੀ ਸਿਆਲ ਚ ਆ ਕੇ, ਅੱਛਾ, ਸਰਦੀਆਂ 'ਚ ਤੁਹਾਡੇ ਪੈਰ ਸੁੱਜ ਜਾਂਦੇ? ਸੁੱਜ ਜਾਂਦੇ ਸੀ, ਅੱਛਾ ਜੀ। ਮੈਥੋਂ ਤੁਰੀਦਾ ਨਹੀਂ ਸੀ। ਅੱਛਾ ਜੀ। ਉਹ ਵੀ ਮੇਰੇ ਠੀਕ ਹੋ ਗਏ। ਉਹ ਵੈਰੀ ਗੁੱਡ, ਵੈਰੀ ਗੁੱਡ। ਬਹੁਤ ਅੱਛਾ ਰਿਜ਼ਲਟ ਆਇਆ ਤੁਹਾਨੂੰ। ਹਾਂਜੀ ਹਾਂਜੀ। ਤੇ ਤੁਸੀਂ ਆਪਣਾ ਕਿੰਨੇ ਟਾਈਮ ਤੋਂ ਖਾਦਾ ਇਹ? ਮੈਨੂੰ ਮਹੀਨਾ ਹੋ ਗਿਆ ਤੇ ਮਤਲਬ ਮੈਂ ਹਰ ਇੱਕ ਨੂੰ ਕਹਿਣਾ ਵੀ ਇਹ ਖਾਓ, ਅੰਗਰੇਜ਼ੀ ਦਵਾਈਆਂ ਨਾ ਖਾਓ। ਠੀਕ ਹੈ ਜੀ। ਠੀਕ ਹੈ ਨਾ? ਠੀਕ ਤੇ ਹੈ। ਮਤਲਬ ਇਹਦੇ ਨਾਲ ਫਾਇਦਾ ਸਭ ਦਾ ਹੀ ਹੋਊਗਾ, ਠੀਕ ਹਰ ਹੈ ਇੱਕ ਜੀ। ਬਿਮਾਰੀ ਦਾ ਫਾਇਦਾ ਹੋਊਗਾ। ਠੀਕ ਹੈ ਜੀ। ਠੀਕ ਹੈ ਜੀ। ਧੰਨਵਾਦ ਜੀ। ਥੈਂਕ ਯੂ, ਥੈਂਕ ਯੂ।